ਅੱਜ ਅਸੀਂ ਸਮੋਸੇ ਬਣਾਉਣ ਜਾ ਰਹੇ ਹਾਂ। ਇਹਦੇ ਲਈ ਮੈਂ ਆਲੂ ਬੋਇਲ ਕੀਤੇ ਹੋਏ ਨੇ ਤੇ ਇਹਨਾਂ ਨੂੰ ਜ਼ਿਆਦਾ ਮੈਸ਼ ਨਹੀਂ ਕਰਨਾ, ਐਵੇਂ ਛੁਰੀ ਨਾਲ ਕੱਟ ਲਵਾਂਗੇ ਛੋਟੇ ਛੋਟੇ ਪੀਸ। ਐਵੇਂ ਹੱਥ 'ਚ ਪਕੜ ਕੇ ਇਹਨਾਂ ਨੂੰ ਕਰ ਲੈਣਾ ਛੁਰੀ ਨਾਲ। ਇਸ ਤੋਂ ਬਾਅਦ ਪੈਨ ਵਿੱਚ 2 ਚਮਚ ਆਇਲ ਪਾਵਾਂਗੇ। एक चम्मच क्रश किया हुआ अदरक पावांगे। इस तो बाद जीरा पावांगे 1 चम्मच, 1 चम्मच साबुत धनिया पावांगे, ते 1 चम्मच सौंफ का पावांगे। आधा चम्मच नमक का पावांगे, तुसीं अपने टेस्ट के हिसाब नाल घट वध कर सकते हो नमक। ते आमचूर पाउडर पावांगे 1 चम्मच, ते काली मिर्च पाउडर पावांगे आधा चम्मच, ते आधा चम्मच लाल मिर्च पाउडर पावांगे। मिर्च भी तुसीं अपने हिसाब नाल घट वध कर सकते हो। मैश्ड पोटैटो पा देवांगे ਇਹਦੇ ਵਿੱਚ ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜਾ ਜਿਹਾ ਤੁਹਾਨੂੰ ਲੱਗੇ ਕਿ ਆਲੂ ਥੋੜਾ ਜ਼ਿਆਦਾ ਸਾਈਜ਼ ਹੈ, ਤੁਸੀਂ ਮੈਸ਼ ਕਰ ਸਕਦੇ ਹੋ, ਪਰ ਜ਼ਿਆਦਾ ਮੈਸ਼ ਨਹੀਂ ਕਰਨੇ। ਇਹਨੂੰ ਅਸੀਂ ਠੰਡਾ ਕਰਨ ਲਈ ਪਲੇਟ ਵਿੱਚ ਰੱਖ ਦੇਵਾਂਗੇ। ਸਾਡਾ ਮਸਾਲਾ ਤਿਆਰ ਵਾ। ਤੇ 2 ਬਾਉਲ ਮੈਦਾ ਪਾਵਾਂਗੇ। ਇਹ ਕੁਆਂਟੀਟੀ 'ਚ 400 ਗ੍ਰਾਮ ਮੈਦਾ ਹੈ। ਤੇ ਇਹਦੇ ਵਿੱਚ ਥੋੜਾ ਜਿਹਾ ਨਮਕ ਪਾਵਾਂਗੇ, थोड़ी जी अजवाइन पावांगे। ये मोइन ली डालडा घ्यो लिया मैं, ये 60 ग्राम है क्वांटिटी च। अच्छी तरह मिक्स कर लवांगे। मिक्स करना कि मुट्ठी विच बाइंड होवे। बिल्कुल ठंडा पानी लिया मैं फ्रिज चों, इहदे नाल आटा बाइंड करांगे। अच्छी तरह गुंद लवांगे। यह थोड़ा सख्त आटा ही लगाना है, ज़्यादा पतला नहीं करना है। ज़्यादा गुनना भी नहीं है, बस सख्त आटा लगाना। एवं असीं इसनूं रेस्ट दे 10-15 मिनट लिए रख देवांगे। इस तो बाद 10-15 मिनट बाद ये लोइयां बनावांगे। इहदे लई सिर्फ इन्ना पानी यूज होया वा, 1 बाउल तो भी घट। 10
10-15 ਮਿੰਟ ਬਾਅਦ ਅਸੀਂ ਇਹਦੀਆਂ ਲੋਈਆਂ ਬਣਾਵਾਂਗੇ। ਐਵੇਂ ਰੋਟੀ ਦੇ ਆਕਾਰ ਦਾ ਇੱਕ ਪੇੜਾ ਲਵਾਂਗੇ ਤੇ ਉਹਨੂੰ ਰੋਟੀ ਦੇ ਆਕਾਰ ਵਾਂਗ ਵੇਲ ਲਵਾਂਗੇ। ਜਿਵੇਂ ਰੋਟੀ 7-8 ਇੰਚ ਦੀ ਹੁੰਦੀ ਆ, ਤੇ ਰੋਟੀ ਜ਼ਿਆਦਾ ਪਤਲੀ ਤੇ ਨਾ ਜ਼ਿਆਦਾ ਮੋਟੀ ਵੇਲਣੀ। ਇਹਨੂੰ ਅਸੀਂ ਅੱਧ ਵਿੱਚੋਂ ਕੱਟ ਲਵਾਂਗੇ। ਥੋੜਾ ਜਿਹਾ ਪਾਣੀ ਲਗਾਵਾਂਗੇ ਤੇ ਇਹਨੂੰ ਇੱਕ ਕੋਨ ਦਾ ਆਕਾਰ ਦੇਵਾਂਗੇ। ਐਵੇਂ ਇਸ ਨੂੰ ਇੱਕ ਕੋਨ ਦਾ ਆਕਾਰ ਦੇਣਾ ਵਾ ਤੇ ਅਸੀਂ ਇਸ ਨੂੰ ਆਪਣੀ ਮੁੱਠ ਵਿੱਚ ਐਵੇਂ ਪਕੜ ਲੈਣਾ ਹੈ ਤੇ ਇਹਦੇ ਵਿੱਚ ਫਿਲਿੰਗ ਕਰ ਦੇਣੀ ਹੈ ਆਲੂ ਦੀ। ਇਹਨੂੰ ਜ਼ਿਆਦਾ ਭਰਨਾ ਨਹੀਂ ਹੈ ਤੇ ਇਸ ਦੀ ਬੈਕ ਸਾਈਡ ਤੇ ਇੱਕ ਪਲੇਟ ਪਾਵਾਂਗੇ ਛੋਟਾ ਜਿਹਾ ਤੇ ਉਹਨੂੰ ਬਾਈਂਡ ਕਰ ਦੇਵਾਂਗੇ। ਇਹਦੇ ਨਾਲ ਇਹ ਤਲਣ ਵੇਲੇ ਫੁੱਲੇਗਾ ਨਹੀਂ। ਇਸ ਆਕਾਰ ਦੇ ਸਮੋਸੇ ਅਸੀਂ ਬਣਾ ਲਵਾਂਗੇ ਸਾਰੇ। ਐਵੇਂ ਸ਼ੇਪ ਦੇਵਾਂਗੇ। ਸਮੋਸੇ ਸਾਡੇ ਤਲਣ ਲਈ ਤਿਆਰ ਨੇ ਤੇ ਸਮੋਸਿਆਂ ਨੂੰ ਅਸੀਂ ਮੀਡੀਅਮ ਫਲੇਮ ਤੇ ਪਕਾਵਾਂਗੇ। ਅਸੀਂ ਡੀਪ ਫਰਾਈ ਕਰਾਂਗੇ। ਐਵੇਂ ਅਸੀਂ ਇਹਨਾਂ ਨੂੰ ਪਲਟ ਦੇਵਾਂਗੇ। ਇਹਨਾਂ ਨੂੰ ਮੀਡੀਅਮ ਫਲੇਮ ਤੇ ਪਕਾਉਣਾ ਵਾ। ਸਮੋਸੇ ਸਾਡੇ ਪੱਕ ਗਏ ਨੇ। ਹੁਣ ਅਸੀਂ ਇਹਨਾਂ ਨੂੰ ਨਿਕਾਲ ਲਵਾਂਗੇ। ਦੇਖੋ ਕਿੰਨਾ ਸੋਹਣਾ ਕਲਰ ਆਇਆ ਸਮੋਸਿਆਂ ਤੇ। ਐਵੇਂ ਦਾ ਕਲਰ ਆਉਣਾ ਚਾਹੀਦਾ। ਐਵੇਂ ਸਾਰੇ ਸਮੋਸੇ ਅਸੀਂ ਕੱਢ ਲਵਾਂਗੇ। ਸਮੋਸੇ ਸਾਡੇ ਬਣ ਕੇ ਤਿਆਰ ਨੇ।